ਤੂੰ ਤਾਂ ਮੈਨੂੰ ਡਰਾਈ ਦਿੱਤਾ ਸੀ। ਅੱਜ ਤੇ ਕਮਾਲ ਹੋ ਗਿਆ, ਤੂੰ ਤੇ ਕੈਂਟਾ ਡੇਟ ਕੈਂਟਾ ਲੇਟ ਆਉਂਦੀ ਸੀ, ਅੱਜ ਟਾਈਮ ਤੇ ਕਿਸ ਤਰ੍ਹਾਂ ਆ ਗਈ? ਤੈਨੂੰ ਕੀ ਪਤਾ ਮੈਂ ਤੈਨੂੰ ਕਿਸ ਤਰ੍ਹਾਂ ਮਿਲਣ ਆਉਂਦੀ ਹਾਂ। ਡਰਦੀ ਹਾਂ ਕਿਤੇ ਸਾਡੇ ਪਿਆਰ ਨੂੰ ਇਸ ਜ਼ਮਾਨੇ ਦੀ ਕਾਲੀ ਨਜ਼ਰ ਨਾ ਲੱਗ ਜਾਏ। ਵਾਦਾ ਕਰ ਤੂੰ ਮੇਰਾ ਸਾਥ ਕਦੇ ਨਹੀਂ ਛੱਡੇਗਾ। ਸੱਤੋ, ਕੀ ਤੈਨੂੰ ਮੇਰੇ ਪਿਆਰ ਤੇ ਕੋਈ ਸ਼ੱਕ ਹੈ? ਜੇ ਕੋਈ ਸ਼ੱਕ ਹੁੰਦਾ ਤੇ ਮੈਂ ਤੈਨੂੰ ਸਾਰੇ ਲੁਕ ਲੁਕ ਕੇ ਮਿਲਣ ਨਹੀਂ ਆਉਂਦੀ। ਸੱਚ ਸੱਤੋ? ਸੱਤੋ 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 ਸ਼ਾਹੀ। ਅੱਜ ਮੇਰਾ ਮੁੰਡਾ ਢਾਇਆ ਹੈ, ਓਏ ਕੱਲ ਕਿਸੇ ਹੋਰ ਦਾ ਅੜੀਕੇ ਆ ਗਿਆ ਤਾਂ ਉਹਨੂੰ ਵੀ ਚੱਬ ਲਓਗੇ ਤੁਸੀਂ? ਕਪੂਰਿਆ, ਤੇਰੇ ਮੁੰਡੇ ਨੇ ਵੀ ਘੱਟ ਨਹੀਂ ਕੀਤੀ ਹੈ ਬਾਪੂ। ਲੋ ਕਰ ਲੋ ਕਿਹਨੂੰ ਭਾਂਡਾ। ਓਏ ਮੈਂ ਕਹਿਣਾ ਕਮਾਲ ਦੀ ਗੱਲ ਹੈ, ਮੇਰਾ ਮੁੰਡਾ ਕੱਢ ਕੇ ਨਹੀਂ ਲਿਆਇਆ ਕੁੜੀ ਨੂੰ। ਓ ਭਾਈਓ, ਉਹ ਤਾਂ ਆਪ ਹੀ ਆਉਂਦੀ ਸੀ ਕੰਧ ਕੋਠੇ ਟੱਪ ਕੇ। ਲੈ
ਮੈਂ ਤਾਂ ਚੁੱਪ ਰਿਹਾ ਸਰਪੰਚਾ, ਸੁਣ ਲੈ ਗੱਲ, ਨਹੀਂ ਤਾਂ ਮੈਂ ਡਾਕਟਰੀ ਕਰਾ ਕੇ ਥਾਣੇ ਰਪਤ ਦੇ ਕੇ ਖਿੱਚ ਦਿੰਦਾ ਬੰਦੇ ਨੂੰ। ਤੇਰੇ ਪੁੱਤਰ ਦੇ ਸਾਹ ਸਲਾਮਤ ਨੇ ਬਸ ਇਹੋ ਬਹੁਤੇ, ਜੇ ਫੇਰ ਕਿਧਰੇ ਮੈਨੂੰ ਮਿਲ ਗਿਆ ਤਾਂ ਉਹ ਵੀ ਕੱਢ ਲਾਂਗਾ। ਓ ਵਾਹ ਬਈ ਵਾਹ ਕਾਨਾ, ਨਾਲੇ ਮੇਰਾ ਮੁੰਡਾ ਭੰਨ ਸੁੱਟਿਆ ਤੇ ਉੱਤੋਂ ਤਿੰਗੜਦਾ। ਓਏ, ਅਸੀਂ ਵੀ ਫੇਰ ਕੋਈ ਚੂੜੀਆਂ ਨਹੀਂ ਪਾਈ ਬੈਠੇ। ਜਿੰਦਿਆ ਤੂੰ ਚੁੱਪ ਕਰ ਤੇ ਅੰਦਰ ਜਾ, ਅਸੀਂ ਦੇਖਦੇ ਹਾਂ ਕੀ ਕਰਨਾ ਹੈ। ਓਏ ਹੱਦ ਕਰ ਦਿੱਤੀ। ਹਾਂ ਓਏ ਚੁੱਪ ਹੋ ਜਾ ਓਏ ਕਪੂਰਿਆ, ਮੈਨੂੰ ਫੈਸਲਾ ਕਰਕੇ ਆਉਣ ਦੇ। ਬਾਜੀ ਮੈਨੂੰ ਕੁਝ ਬੋਲਣ ਦਾ ਹੱਕ ਹੈ। ਕਿਉਂ ਨਹੀਂ ਬੋਲਣਾ? ਇੱਕ ਮਿੰਟ ਇੱਥੇ ਆਓ। ਮੇਰਾ ਖਿਆਲ ਹੈ ਗੱਲ ਇੱਥੇ ਹੀ ਦਬ ਜਾਏ ਤੇ ਚੰਗਾ ਹੈ। ਸਵਾਹ ਚ ਫੂਕ ਮਾਰਾਂਗੇ ਤਾਂ ਉੜ ਕੇ ਆਪਣੇ ਸਿਰ ਤੇ ਪਏਗੀ। ਗੱਲ ਵਧ ਗਈ ਨਾ ਬਾਜੀ, ਤੇ ਬਦਨਾਮੀ ਤਾਂ ਆਪਣੀ ਹੋਣੀ ਹੈ। ਮੁੰਡਾ ਤੇ ਕੁੜੀ ਇੱਕ ਦੂਜੇ ਨੂੰ ਪਿਆਰ ਕਰਦੇ ਨੇ, ਦੋਨਾਂ ਦਾ ਵਿਆਹ ਕਰਵਾ ਦਿਓ ਬਾਜੀ। ਮੈਨੂੰ ਪਹਿਲਾਂ ਸੱਤੋ ਨਾਲ ਗੱਲ ਕਰ ਲੈਣ। ਠੀਕ ਹੈ ਸੱਤੋ। ਮੈਂ ਕਿਹਾ ਜੀ ਇਹ ਸਾਡੇ ਕੀ ਪਾਣਾ ਵਰਤ ਗਿਆ। ਮੈਨੂੰ ਮਾਫ ਕਰ ਦਿਓ। ਤੂੰ ਸੱਚੀ ਵੀ ਤੈਨੂੰ ਪਿਆਰ ਕਰਦੀ ਹੈ? ਉਹ ਵੀ ਤੈਨੂੰ ਪਿਆਰ ਕਰਦਾ ਹੈ? ਬਾਪੂ ਜੀ ਮੈਨੂੰ ਮਾਫ ਕਰ ਦਿਓ। ਰੋਣਾ ਰੋਣ ਦੀ ਲੋੜ ਨਹੀਂ, ਰੱਬ ਕਰੇ ਤੇਰਾ ਇਹ ਫੈਸਲਾ ਠੀਕ ਹੋਵੇ। ਨਾ ਬਦਨਾਮੀ ਸਾਡੀ ਹੋ ਜਾਏਗੀ। ਠੀਕ ਹੈ ਧਰਮਿਆ, ਮੇਰੀ ਬੱਚੀ ਦੀ ਖੁਸ਼ੀ ਮੇਰੀ ਖੁਸ਼ੀ ਹੈ, ਮੈਨੂੰ ਇਹ ਰਿਸ਼ਤਾ ਮਨਜ਼ੂਰ ਹੈ। ਠੀਕ ਹੈ ਬਾਜੀ, ਆ ਪੁੱਤਰ। ਕਪੂਰਿਆ ਵੇਖਿਆ ਇਹਨਾਂ ਦਾ ਵੱਡਾਪਨ, ਇਹਨਾਂ ਨੇ ਆਪਣੀ ਧੀ ਦਾ ਰਿਸ਼ਤਾ ਤੇਰੇ ਪੁੱਤਰ ਨਾਲ ਮਨਜ਼ੂਰ ਕਰ ਲਿਆ। ਵਾਹ ਬਈ ਵਾਹ, ਤੇਰੀ ਹਲੀਮੀ ਨੇ ਤਾਂ ਮੈਨੂੰ ਖਰੀਦ ਲਿਆ। ਮੈਂ ਤੇ ਬਸ ਤੇਰਾ ਹੁਣ ਮਿੱਤਰ ਬਣ ਗਿਆ। ਆਪਣੀ ਰਿਸ਼ਤੇਦਾਰੀ ਪੈਣ ਲੱਗੀ ਹੈ, ਮੈਂ ਵੀ ਵਾਅਦਾ ਕਰਨਾ ਕਿ ਤੇਰੀ ਧੀ ਨੂੰ ਮੈਂ ਆਪਣੀ ਧੀ ਬਣਾ ਕੇ ਰੱਖਾਂਗਾ। ਬੱਚਿਆਂ ਦੀ ਖੁਸ਼ੀ ਵਿੱਚ ਸਾਡੀ ਖੁਸ਼ੀ ਹੈ ਕਪੂਰ ਸਿਆਂ, ਜਦੋਂ ਦਿਲ ਕਰੇ ਬਰਾਤ ਲੈ ਕੇ ਆ ਜਾਵੀਂ, ਅਸੀਂ ਆਪਣੇ ਜਿਗਰ ਦਾ ਟੁਕੜਾ ਤੇਰੀ ਝੋਲੀ 'ਚ ਪਾ ਦਿਆਂਗੇ। ਓਹੋ ਵਾਹ ਬਈ ਵਾਹ। ਓਏ ਮੁੰਡਿਆ ਪੈਰੀ ਪੈ, ਜਿਉਂਦਾ ਰਹਿ। ਤੇਰੀ ਜੇਬ ਲੱਡੂਆਂ ਨੇ ਪਾੜੀ, ਕੱਲੇ ਨੂੰ ਨਾ ਕੱਲੀ ਟੱਕਰੀ। ਓਏ ਤੇਰੇ ਦਿਨ ਮਾੜੇ ਆਏ ਗਾਮਿਆ, ਦੁੱਧੋਂ ਗਈ ਭੱਜ ਬੱਕਰੀ। ਓ ਬਾਈ ਹਾਂ, ਦੁੱਧ ਪੀਏਗਾ ਮੀਟ ਖਾਏਗਾ? ਓਏ ਕੀ ਮੇਲ ਆ ਓਏ। ਅੱਛਾ ਇਹ ਛੱਡ, ਤੂੰ ਸੱਤੋ ਭੈਣ ਦੀ ਕੱਲ ਮੰਗਣੀ ਹੋ ਜਾਣੀ ਹੈ, ਫਿਰ ਉਹਦਾ ਵਿਆਹ ਵੀ ਹੋ ਜਾਣਾ ਐਨ ਵਧੀਆ ਘਰ 'ਚ, ਉੱਥੇ ਰੱਸੂ ਵੱਸੂ ਹੱਸੂਗੀ। ਓਏ ਕੁਝ ਆਪਣੇ ਮੇਰੇ ਬਾਰੇ ਵੀ ਸੋਚ ਲੈ। ਜਿਹੜੀ ਆਪਣੇ ਕਰਮਾਂ ਵਿੱਚ ਹੋਈ ਓਏ ਆਪੇ ਮਿਲ ਜੂਗੀ, ਤੂੰ ਫਿਕਰ ਕਿਉਂ ਕਰਦਾ? ਵੈਸੇ ਸਿਆਣੇ ਕਹਿੰਦੇ ਨੇ ਬਈ ਰੱਬ ਨੇ ਹਰ ਬੰਦੇ ਵਾਸਤੇ ਕਿਤੇ ਨਾ ਕਿਤੇ ਕੋਈ ਘੜ ਕੇ ਰੱਖੀ। ਅੱਛਾ ਤੇਰੇ ਵਾਸਤੇ ਤਾਂ ਕੋਈ ਸੋਹਣੀ ਸੁਣੱਕੀ। ਹਾਂ ਇਹ ਤਾਂ ਖਤਰਾ ਤਾਂ ਮੈਨੂੰ ਆਪਣੀ ਦਾ, ਤੈਨੂੰ ਕੁੜੀ ਦੇ ਕੇ ਡੁੱਬਣੀ ਹੈ। ਜਿਹੜੀ ਆਪਣੇ ਨਸੀਬੇ 'ਚ ਹੋਈ ਉਹ ਆਪੇ ਸਾਹਮਣੇ ਆ ਜੂਗੀ, ਤੂੰ ਫਿਕਰ ਕਿਉਂ ਕਰਦਾ ਯਾਰ? ਉਹ ਭਾਈ ਕੀ ਕਰੀ ਜਾਂਦਾ ਤੂੰ? ਨੱਕਾ ਮੜੀ ਜਾਂਦਾ, ਆਖਿਆ ਕਿ ਉਹ ਨੱਕਾ ਨਹੀਂ ਮੋੜੀ ਜਾਂਦਾ, ਤੂੰ ਬੇੜਾ ਗਰਕ ਕਰੀ ਜਾਂਦਾ ਤੂੰ ਨੱਕਾ ਲਾ ਕੇ।
ਅੰਨਿਆਂ ਦੀ ਤਰ੍ਹਾਂ ਪਿੱਛੇ ਮਿੱਟੀ ਸੁੱਟੀ ਜਾਂਦਾ, ਮੁੜ ਕੇ ਨੀ ਵੇਖਿਆ ਜਾਂਦਾ। ਓਏ ਬੀਬਾ, ਤੂੰ ਤਾਂ ਐਵੇਂ ਗੁੱਸਾ ਕਰੀ ਜਾਂਦੀ ਹੈ। ਹਾਲੇ ਤੱਕ ਰੱਬ ਨੇ ਕੋਈ ਇਹੋ ਜਿਹਾ ਇੰਤਜ਼ਾਮ ਨਹੀਂ ਕੀਤਾ ਕਿ ਬੰਦਾ ਆਪਣੇ ਪਿੱਛੇ ਵੇਖ ਸਕੇ ਕਿ ਕੌਣ ਖੜਾ। ਮੈਂ ਤੇਰੀਆਂ ਅੱਖਾਂ ਕੱਢ ਲਵਾਂਗੀ। ਅੱਖਾਂ ਕੱਢਣ ਦੀ ਲੋੜ ਹੀ ਨਹੀਂ, ਤੁਸੀਂ ਪਿਆਰ ਨਾਲ ਮੰਗੋ, ਇਹ ਆਪ ਤੁਹਾਡੀ ਚੋਲੀ 'ਚ ਅੱਖਾਂ ਪਾ ਦੇਗਾ। ਇੱਕ ਵਾਰੀ ਕਹੋ ਤਾਂ ਸਹੀ, ਜਿੰਦਿਆ ਮੈਨੂੰ ਆਪਣੀਆਂ ਅੱਖਾਂ ਦੇ ਦੇ ਧੜਕਾ ਲਾ ਕੇ। ਓਏ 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 ਓ ਬਾਈ ਬਾਈ, ਤੇਰੇ ਵਾਲੀ ਤਾਂ ਲੱਭ ਗਈ ਪਰ ਹੈ ਅੜਬ ਘੋੜੀ, ਤੜਕਾ ਲਾ ਕੇ। ਓਏ ਘੋੜੀ ਨੂੰ ਤਾਂ ਲਾਦੂ ਕੱਢ ਲਾਂਗੇ, ਪਰ ਪਤਾ ਤਾਂ ਕਰ ਹੈ ਕਿਨਾਂ ਦੀ। ਆਓ ਬਈ। ਸਤਿ ਸ੍ਰੀ ਅਕਾਲ। ਤੂੰ ਤੂੰ ਇੱਥੇ ਕੀ ਕਰ ਰਿਹਾ ਜੀ? ਮੈਂ ਇੱਥੇ ਮੱਛੀਆਂ ਪੜ ਰਿਹਾ ਤੇ। ਪਰ ਤੁਸੀਂ ਇੱਥੇ ਕੀ ਕਰ ਰਹੇ ਹੋ? ਮੈਂ ਲਾੜੇ ਦੀ ਮੂੰਹ ਬੋਲੀ ਭੈਣ, ਕੋਈ ਇਤਰਾਜ਼? ਤੇ ਮੈਂ ਲਾੜੀ ਦਾ ਸੱਕਾ ਭਰਾ, ਕੋਈ ਸ਼ੱਕ? ਤੂੰ ਲਾੜੀ ਦਾ ਸੱਕਾ ਭਰਾ? ਹਾਂਜੀ। ਆਓ ਫਿਰ ਤੁਹਾਨੂੰ ਆਪਣਾ ਕਮਰਾ ਦਿਖਾ ਦਈਏ, ਸ਼ਾਇਦ ਇੱਥੇ ਹੀ ਰਹਿ ਪਓ। ਸ਼ਟ ਅਪ ਯੂ ਇਡੀਅਟ। ਜੀ ਜੇ ਤਾਂ ਇਹ ਸਾਰਾ ਕੁਝ ਚੰਗੀਆਂ ਚੀਜ਼ਾਂ ਫਿਰ ਤਾਂ ਮੈਂ ਹੀ ਹਾਂ, ਨੀ ਤੁਸੀਂ ਤੇ ਤੁਹਾਡਾ ਖਾਨਦਾਨ। ਬਹਿ ਜਾ ਪੁੱਤਰ, ਬਹਿ ਜਾ। ਤੁਸੀਂ ਬੈਠੋ ਨਾ ਜੀ, ਰਸਤੇ ਜਾਂਦੇ ਕੋਈ ਤਕਲੀਫ ਤਾਂ ਨਹੀਂ ਹੋਈ? ਨਹੀਂ ਜੀ, ਕੋਈ ਨਹੀਂ ਜੀ। ਹੁਣੇ ਬੁਲਾਨੀ ਆ ਪੁੱਤਰ ਜੀ ਤੋਂ, ਸੱਤੋਂ ਨੂੰ ਲਿਆਓ। ਮੇਰੀ ਭਾਬੀ, ਕਪੂਰਿਆ ਬਈ ਵਧਾਈਆਂ ਤੈਨੂੰ, ਤੈਨੂੰ ਵੀ। ਉਹ ਆ ਜਾ ਆ ਜਾ ਆ ਜਾ ਬਈ, ਦੁਲਿਆ ਬਹਿ ਜਾ। ਸਤਿ ਸ੍ਰੀ ਅਕਾਲ ਜੀ। ਉਹ ਬਾਈ, ਅੱਜ ਕਿਵੇਂ ਰਾਹ ਭੁੱਲ ਗਿਆ ਤੂੰ? ਕੱਲੇ ਕੱਲੇ ਪੁੱਤ ਦੀ ਮੰਗਣੀ ਕਰ ਲਈ, ਸਾਨੂੰ ਬੁਲਾਇਆ ਤੱਕ ਨੀ। ਓਏ ਮੀਤਾ, ਮੇਰਾ ਵੀ ਤਾਂ ਪੁੱਤ ਹੈ। ਉਹ ਬਾਈ, ਗੱਲ ਇਹ ਹੈ, ਜਾਣਦਾ ਹੈ ਤੂੰ, ਸਾਰੇ ਪਿੰਡ ਨੂੰ ਪਤਾ ਤੇਰੀ ਤੇ ਜਸਵੰਤੇ ਦੀ ਦੁਸ਼ਮਣੀ ਹੈ। ਉਹ ਚੱਲ ਕੋਈ ਗੱਲ ਨੀ, ਆ ਲੈ ਫੜ ਮੇਰੇ ਵੱਲੋਂ ਪੋਦਾ ਸ਼ਗਨ। ਮੈਂ ਤਾਂ ਹਲੇ ਕੁਝ ਖਾਣ ਨੂੰ ਲਿਆਨੀ ਆ। ਇੱਕ ਵਾਰ ਵਿਆਹ ਹੋ ਜਾਣ ਦੇ ਪੁੱਤਰ ਦਾ, ਸਾਰੀਆਂ ਦੁਸ਼ਮਣੀਆਂ ਖਤਮ ਹੋ ਜਾਣਗੀਆਂ। ਫਿਕਰ ਨਾ ਕਰੀ, ਵਿਆਹ ਗੱਜ ਵੱਜ ਕੇ ਕਰੀ। ਨਵਾਲਿਆਂ ਦੇ ਪੱਕਣ ਪਰੋੜੇ ਵੀ ਛੜਿਆਂ ਦੀ ਅੱਗ ਨਾ ਬਲੇ, ਅੱਗ ਨਾ ਬਲੇ। ਹੋਰ ਭਾਜੀ, ਓਏ ਅੱਗ ਨਾ ਬਲੇ ਵੀ ਸਾਡਾ ਫੁਲਕਾ ਨਾ ਫੁਲੇ, ਫੁਲਕਾ ਨਾ ਫੁਲੇ ਸਾਡੀ ਦਾਲ। ਓ ਲਿਆ ਵੀ ਵਿਛੜਿਆ, ਰੋਟੀ ਖਾ ਕੇ ਜਾਣਾ ਛੇਤੀ। ਓਏ ਮੈਂ ਕਿਹਾ ਭਾਜੀ, ਤੁਹਾਨੂੰ ਕੋਈ ਮਾੜਾ ਜਿਹਾ ਕੰਮ ਕਿਹਾ ਸੀ ਮੈਂ? ਕੁੜੀ ਲੱਭਣ ਵਾਲਾ,
ਕਿਤੇ ਨਾ ਹੋਵੇ ਤੁਹਾਡਾ ਲੱਗੇ ਲਾਰਾ ਤੇ ਮੈਂ ਰਹਿ ਜਾ ਕੁਵਾਰਾ, ਮੇਰਾ ਰੁਲਦਾ ਫਿਰੇ ਛੁਹਾਰਾ ਤੜਕਾ ਲਾ ਕੇ। ਉਹ ਲੱਭ ਲਈ ਲੱਭ ਲਈ ਲੱਭ ਗਈ ਕਿੱਦਾਂ ਦੀ ਹੈ? ਬਹੁਤ ਸੋਹਣੀ ਆ, ਬਹੁਤ ਸੋਹਣੀ ਸੋਹਣੀ ਹੈ। ਪਟਾਕਾ ਆ ਪਟਾਕਾ ਕੁੜੀ, ਪਟਾਕਾ ਫਿਰ ਤਾਂ ਚੱਲੂਗੀ, ਤੂੰ ਐਵੇਂ ਕਰੂਗੀ। ਉਹ ਚੱਲ ਗਈ, ਓਏ ਆ ਕੀ ਹੋ ਗਿਆ? ਉਹ ਪਾਜੀ ਤੁਸੀਂ ਇਹਦੀ ਗੱਲਾਂ ਚ ਨਾ ਹੋ, ਇਹ ਤਾਂ ਬੋਂਦੜਾ ਫਿਰਦਾ ਹੈ, ਇਹਨੂੰ ਮਾਂ ਦਾ ਪਿਆਰ ਨਹੀਂ ਨਾ ਮਿਲਿਆ। ਬੇਬੇ ਆ ਵੇਖੋ, ਆ ਵੇਖੋ, ਇਸ ਨੇ ਤੇ ਬੇਬੇ ਚਾਹੀਦੀ ਹੈ। ਬੇਬੇ ਤੁਸੀਂ ਮੇਰੇ ਲਈ ਲੱਭੋ, ਤੁਹਾਡੇ ਲਈ ਵੀ ਲੱਭ ਲਵਾਂਗੇ, ਲੱਭ ਲਵਾਂਗੇ। ਹਾਂ ਚੰਗਾ, ਜਿੱਦਾਂ ਦੀ ਮਰਜ਼ੀ ਲੱਭੋ, ਹੈ ਭਾਵੇਂ ਵਿਧਵਾ ਹੀ ਹੋਵੇ। ਬਾਪੂ ਤੂੰ ਵਿਆਹ ਕਰਾ ਲੈ, ਵਿਧਵਾ ਆਪੇ ਹੋ ਜਾਊਗੀ। ਤੇਰੀ ਤੇ ਮੈਂ ਕੜਛੀ ਘੁਮਾ ਕੇ